तुसी वेख रहे हो जस पंजाबी, मैं हाँ तुहाडे नाल हरकीरत सिंह आलूवालिया। जिन्हें भी दर्शक इस टाइम इस प्रोग्राम नूं वेख रहे ने, असी हर थर्सडे नूं शाम नूं 7 बजे ईएसटी इस प्रोग्राम नूं लैके आउने आ और मॉर्टगेज की एडवाइस तुहानूं दिंदे आ। ईस्ट कोस्ट दे विच बकायदा न्यूयॉर्क दे विच की कुछ सरगर्मियां चल रही हैं व्हेन इट कम्स टू मॉर्टगेज एंड रियल एस्टेट बिजनेस, इस प्रोग्राम के तहत हमेशा कोशिश होंदी है। जेकर तुहाडा क्रेडिट स्कोर ठीक नहीं है, तुहानूं लगता कि मेरे क्रेडिट स्कोर दे विच दिक्कत आ रही हैं जिस करके मेरा होम लोन नहीं हो पा रहा, या फिर मैं घर लेना चाहुंना या लेना चाहुंदी हाँ पर मैनू सजेशन कोई नहीं दे पा रहा। रेंट दे मकान दे उत्ते रहिंदे होए तुहानूं लगभग 15 साल हो गए, 10 साल हो गए, लेकिन हुण तुसीं मन बनाया आपदा घर लैण दा, लेकिन पता नहीं कि घर किवें लईए, प्री अप्रूवल कित्थों कराइए या फिर घर नूं रीफाइनेंस कित्थों कराइए। इह सारे सवालां दे जवाब सानूं इस प्रोग्राम दे विच मिलदे हन। तमाम खबरां अगस्त का जिहड़ा महीना हैगा बकायदा वह शुरू होने वाला, जुलाई जिहड़ा हैगा वह खत्म होने वाला, और आने वाले समय दे विच 2021 दे विच की कुछ निकल के सामने आएगा रियल एस्टेट ते मॉर्गेज बिजनेस दे विच। सीधा लैके चलदे आ तुहानू पंजाब एवेन्यू। यह पंजाब एवेन्यू जिहड़ा हैगा यह न्यूयॉर्क दे विच ही रिचमंड हिल विखे मौजूद है, जिथे साडे नाल ओमनी मॉर्गेज दे सीईओ हरमन सिंह जी हमेशा जुड़दे हन और दसदे हन सानू इन्हां सारे सवालों के उत्ते जवाब। सीधा लैके चलदे आ तुहानू पंजाब एवेन्यू जिथे साडे नाल मौजूद ने खुदाब हरमन सिंह जी। हरमन जी, जी आया नू सत श्री अकाल, होप यू आर डूइंग गुड, एंड हाउ वाज योर लास्ट वीक? मार्केट इज वेरी गुड जी, सारा मेरी सत श्री अकाल जी, वीक वाज वेरी गुड एज यूजुअल। की सारा पीक सीजन चल रहा है, इवन इस पेंडेमिक करके काफी बिजनेस स्लो ने, बट गुरु महाराज जी मेहर है कि सारा बिजनेस बहुत अच्छा चल रहा है, एंड वी आर हेल्पिंग पीपल। You know, it's like some call on the coffee jive as we helping community, they want the question answer kar de hain, we try to help them with the media of Just Punjabi, and Harkirat ji is a big contribution towards this show, kyunki tode bina yeh show possible nahi siga, jive ki toda is very popular channel across the country aur viewers ko ja rahe message. Currently jive assi situation gal kiti si ki sanu kafi call on hain ji, sada credit jade theek nahi hai, te assi kono kive theek kariye te kive assi sada tusi sadi ki help kar sakde ho. ਸਾਡੇ ਵੱਲੋਂ ਹੈਲਪ ਆਵੇ ਕਿ ਵੀ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਕਿ ਤੁਹਾਡਾ ਕ੍ਰੈਡਿਟ ਅਗਰ ਸਕੋਰ ਲੋ ਹੈ, ਜਿਵੇਂ ਸਾਨੂੰ ਕਾਲ ਆਉਂਦੀ ਕਿ ਜੀ ਸਾਡਾ ਸਕੋਰ ਕਾਫੀ ਲੋ ਹੈ, ਅਸੀਂ ਘਰ ਲੈਣਾ ਚਾਹੁੰਦੇ ਹਾਂ, ਤੇ ਸਕੋਰ ਨੂੰ ਅਸੀਂ ਕਿਵੇਂ ਉੱਪਰ ਕਰੀਏ। ਉਹਦਾ ਬੈਸਟ ਵੇ ਹੈ ਕਿ ਅਗਰ ਤੁਸੀਂ ਤੁਹਾਡੇ ਅਗਰ ਕ੍ਰੈਡਿਟ ਕੋਈ ਖਰਾਬ ਹੋ ਗਿਆ, ਕੋਈ ਪ੍ਰੋਬਲਮ ਹੋਈ ਹੈ, ਕੋਈ ਲੇਟ ਪੇਮੈਂਟ ਹੋਈ ਨੇ, ਜਾਂ ਕੋਈ ਕਲੈਕਸ਼ਨ ਜਾਂ ਚਾਰਜ ਆਫ ਨੇ, ਅਗਰ ਅਨਪੇਡ ਨੇ ਤੇ ਪਹਿਲੇ ਤਾਂ ਅਨਪੇਡ ਕਲੈਕਸ਼ਨ ਚਾਰਜ ਆਫ ਨੂੰ ਰਾਈਟ ਅਵੇ ਪੇ ਆਫ ਕਰੋ, ਉਹਨਾਂ ਜ਼ੀਰੋ ਬੈਲੈਂਸ ਕਰੋ, ਕਿਉਂਕਿ ਉਹਦੇ ਨਾਲ ਤੁਹਾਡਾ ਕ੍ਰੈਡਿਟ ਰਿਪੋਰਟ ਸਟਾਰਟ ਬਿਲਡਿੰਗ ਉੱਪਰ ਹੋ ਜਾਏਗਾ, ਸਕੋਰ ਹੋਏ ਸਟਾਰਟ ਵਿਲ ਕਮਿੰਗ ਅਪ। ਤੇ ਅਗਰ ਤੁਹਾਡੀ ਲੇਟ ਪੇਮੈਂਟ ਸੀਗੀਆਂ ਤੇ ਉਹਨੂੰ ਮੋਨੀਟਰ ਕਰੋ ਕਿ ਲੇਟ ਪੇਮੈਂਟਸ ਨਾ ਹੋਣ। ਸੈਕੰਡਲੀ ਇੱਕ ਹੋਰ ਫੈਕਟਰ ਹੁੰਦਾ ਕਿ ਤੁਹਾਡੇ ਬੈਲੈਂਸਿਸ ਬਹੁਤ ਜ਼ਿਆਦਾ ਹਾਈ ਨੇ, ਅਗਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਿਟ 8000 ਹੈ ਤੇ ਤੁਹਾਡਾ ਬੈਲੈਂਸ 7500 ਹੈ, ਤੇ ਉਹ ਤੁਹਾਡੇ ਸਕੋਰ ਨੂੰ ਘੱਟ ਕਰ ਬ੍ਰਿੰਗਸ ਇਟ ਲੋਅਰ, ਕਿਉਂਕਿ ਤੁਸੀਂ ਯੂ ਆਰ ਅ ਰਿਸਕੀ ਪਰਸਨ, ਕਿਉਂਕਿ ਤੁਸੀਂ ਪੂਰਾ ਮੈਕਸਿਮਮ ਕ੍ਰੈਡਿਟ ਕਾਰਡ ਆਪਣਾ ਚਾਰਜ ਕਰ ਲਿਆ। ਕੋਸ਼ਿਸ਼ ਕਰਕੇ ਆਪਣੇ ਬੈਲੈਂਸਿਸ ਨੂੰ ਲੈ ਕੇ ਆਓ 30% ਤੱਕ, ਅਗਰ 8000 ਦੀ ਲਿਮਿਟ ਹੈ 2-2.5 ਹਜ਼ਾਰ ਦੀ ਲਿਮਿਟ ਲੈ ਕੇ ਆਓ, ਉਹਨੂੰ 4000 ਦਾ ਬੈਲੈਂਸ ਹੈ, ਉਹਦਾ ਤੁਹਾਡਾ ਸਕੋਰ ਇੱਕਦਮ ਜੰਪ ਕਰੇਗਾ, ਵਿਦਿਨ 2-3 ਮੰਥਸ ਦੇਖੋਗੇ ਤੁਹਾਡਾ ਸਕੋਰ ਇੱਕਦਮ ਜੰਪ ਕਰ ਗਿਆ। ਇਹ ਥੋੜ੍ਹੀਆਂ ਜਿਹੀ ਪ੍ਰਿਕੋਸ਼ਨ ਲਓਗੇ ਦੈਟ ਸਕੋਰ ਬਿਕਮਸ ਅਪ, ਮਾਨੀਟਰ ਕਰੋ ਆਪਣੇ ਕ੍ਰੈਡਿਟ ਨੂੰ, ਅਗਰ ਕਰ ਲੈਣਾ ਹੈ, ਕ੍ਰੈਡਿਟ ਸਕੋਰ ਇਜ਼ ਅ ਮੇਜਰ ਫੈਕਟਰ। ਸਾਨੂੰ ਕਹਿੰਦਾ ਕਾਲ ਆਉਂਦੀ ਹੈ ਜੀ ਸਾਨੂੰ ਬਿਨਾਂ ਕ੍ਰੈਡਿਟ ਚੈੱਕ ਦੇ ਲੋਨ ਲੈ ਕੇ ਦਿਓ, ਬਿਨਾਂ ਕ੍ਰੈਡਿਟ ਚੈੱਕ ਦੇ ਕੋਈ ਲੋਨ ਨਹੀਂ ਹੁੰਦਾ, ਤੁਸੀਂ ਬਿਨਾਂ ਇਨਕਮ ਦੇ ਲੋਨ ਕਰ ਸਕਦੇ ਹੋ, ਬਿਨਾਂ ਅਗਰ ਤੁਹਾਡੇ ਕੋਲ ਤੁਸੀਂ ਟੈਕਸ ਨਹੀਂ ਫਾਈਲ ਕੀਤੀ ਲੋਨ ਕਰ ਸਕਦੇ ਹੋ, ਬਿਨਾਂ ਜੋਬ ਹੈਗਾ ਤੁਹਾਡੇ ਹੱਥ ਕਈ ਪ੍ਰੋਗਰਾਮ ਜਿਹਨਾਂ 'ਚ ਲੋਨ ਹੁੰਦਾ ਵੇ, ਮਗਰ ਅਗਰ ਕ੍ਰੈਡਿਟ ਚੈੱਕ ਨਹੀਂ ਹੈ, ਕ੍ਰੈਡਿਟ ਖਰਾਬ ਹੈ, ਕ੍ਰੈਡਿਟ ਤੋਂ ਬਿਨਾਂ ਕੋਈ ਲੋਨ ਨਹੀਂ, ਹਰ ਲੋਨ ਕ੍ਰੈਡਿਟ ਦੀ ਬੇਸ 'ਤੇ ਹੁੰਦਾ ਵੇ, ਕਿਉਂਕਿ ਉਹ ਬੈਂਕ ਕ੍ਰੈਡਿਟ ਰਿਪੋਰਟ ਦੀ ਬੇਸ 'ਤੇ ਬੈਂਕ ਅਸਟੈਬਲਿਸ਼ ਕਰਦਾ ਹੈ ਕਿ ਤੁਸੀਂ ਸਾਰੇ ਬਾਕੀ ਲੋਕਾਂ ਨੂੰ ਕਿਵੇਂ ਪੇ ਕਰ ਰਹੇ ਹੋ ਅਤੇ ਸਾਨੂੰ ਕਿਵੇਂ ਪੇ ਕਰੋ। ਅਗਰ ਤੁਸੀਂ ਬਾਕੀ ਕੰਪਨੀ ਨੂੰ ਟਾਈਮ 'ਤੇ ਨਹੀਂ ਪੇ ਕਰ ਰਹੇ ਤਾਂ ਮੀਨਸ ਕਿ ਤੁਸੀਂ ਸਾਨੂੰ ਵੀ ਸਾਡੀ ਮੋਰਗੇਜ ਲੇਟ ਕਰੋਗੇ। ਮੋਰਗੇਜ ਇੱਕ ਬੜਾ ਵੱਡਾ ਕ੍ਰੈਡਿਟ ਹੁੰਦਾ ਹੈ, ਉਹਦੀ ਪੇਮੈਂਟਾਂ ਵੱਡੀਆਂ ਹੁੰਦੀਆਂ ਨੇ ਕੰਪੇਅਰ ਟੂ ਕਾਰ ਲੋਨ ਜਾਂ ਕ੍ਰੈਡਿਟ ਕਾਰਡ ਲੋਨਸ, ਅਤੇ ਇਸ ਕਰਕੇ ਬੈਂਕਸ ਆਰ ਮੋਰ ਕੇਅਰਫੁਲ ਕਿ ਤੁਸੀਂ ਅਸਟੈਬਲਿਸ਼ ਕਰੋ ਕਿ ਤੁਹਾਡਾ ਕ੍ਰੈਡਿਟ ਠੀਕ ਹੈ ਜਾਂ ਠੀਕ ਨਹੀਂ ਹੈ, ਤੁਹਾਨੂੰ ਠੀਕ ਕਰੋ, ਇਸ ਜਸਟ ਗਿਵ ਅਸ ਅ ਕੰਫੀਡੈਂਸ ਕਿ ਤੁਸੀਂ ਟਾਈਮ 'ਤੇ ਸਾਡੀਆਂ ਕਿਸ਼ਤਾਂ ਪੇ ਕਰੋ। ਅਤੇ ਅਗਰ ਤੁਹਾਨੂੰ ਫਰਦਰ ਕੋਈ ਜਾਣਕਾਰੀ ਚਾਹੀਦੀ ਹੈ, ਕ੍ਰੈਡਿਟ ਵਾਸਤੇ ਕੋਈ ਟਿਪ ਚਾਹੀਦੀ ਹੈ, ਸਾਨੂੰ ਕਾਲ ਕਰੋ, ਅਸੀਂ ਛੋਟੀ ਛੋਟੀ ਵੀਡੀਓ ਆਪਣੀ ਰਿਕਾਰਡ ਕਰਨ ਲੱਗੇ ਹਾਂ 30 ਸੈਕਿੰਡ 45 ਸੈਕਿੰਡ ਦੀਆਂ, ਜਿਹਦੇ ਵਿੱਚ ਤੁਹਾਨੂੰ ਅਸੀਂ ਵੀਡੀਓ ਸ਼ੂਟ ਕਰ ਤੁਹਾਨੂੰ ਭੇਜ ਦਾਂਗੇ ਅਸੀਂ ਕਿ ਜਿਹਦੇ ਨਾਲ ਤੁਹਾਨੂੰ ਆਈਡੀਆ ਮਿਲ ਜਾਏਗਾ ਤੁਸੀਂ ਕਿਹੜੇ ਕਿਹੜੇ ਸਟੈਪ ਲੈਣੇ ਨੇ ਜਸਟ ਟੂ ਫਿਕਸ ਯੋਰ ਕ੍ਰੈਡਿਟ, ਅਤੇ ਫਰਦਰ ਜਾਣਕਾਰੀ ਤੁਸੀਂ ਸਾਨੂੰ ਕਾਲ ਕਰ ਸਕਦੇ। ਠੀਕ ਹੈ ਜੀ, ਹੁਣ ਸਮਾਂ ਹੈ ਜੀ, ਜਿਹੜੇ ਸਵਾਲ ਸਾਨੂੰ ਦਰਸ਼ਕ ਭੇਜਦੇ ਹਨ ਉਹ ਆਪਾਂ ਤੁਹਾਡੇ ਤੋਂ ਆਨਸਰਸ ਲੈ ਲਈਏ। ਵੀ ਸੋ 2 ਫੈਮਿਲੀ ਹਾਊਸ ਫੋਰ ਵੈਰੀ ਗੁੱਡ ਪ੍ਰਾਈਜ਼ ਐਂਡ ਇਟਸ ਆਕੂਪਾਈਡ ਵਿਦ ਟੈਨੈਂਟਸ, ਵੀ ਲਾਈਕ ਟੂ ਬਾਏ ਇਟ, ਪਲੀਜ਼ ਐਡਵਾਈਜ਼ ਹਾਊ ਟੂ ਪ੍ਰੋਸੀਡ।
ਦੇਖੋ ਅਗਰ ਤੇ ਤੁਸੀਂ ਪ੍ਰਾਇਮਰੀ ਵਾਸਤੇ ਬਾਏ ਕਰ ਰਹੇ ਹੋ ਤਾਂ ਦੋਨੋਂ ਅਪਾਰਟਮੈਂਟ ਟੈਨੈਂਟ ਆਕੂਪਾਈਡ ਨੇ, ਤੁਹਾਨੂੰ ਥੋੜੀ ਜਿਹੀ ਪ੍ਰੋਬਲਮ ਆਏਗੀ ਕਿ ਬੈਂਕ ਦਾ ਕੁਐਸਚਨ ਹੋਏਗਾ ਕਿ ਤੁਸੀਂ ਘਰ ਲੈ ਰਹੇ ਹੋ ਰਹਿਣ ਵਾਸਤੇ ਤੇ ਕਿੱਥੇ ਕਿਸ ਕਿਸ ਫਲੋਰ ਤੇ ਰਹੋਗੇ। ਕਈ ਸਾਡੇ ਕੋਲ ਕੇਸਿਸ ਆਉਂਦੇ ਨੇ ਜਿਹੜਾ ਡਾਊਨ ਪੇਮੈਂਟ 3% 5% ਡਾਊਨ ਹੁੰਦੀ ਹੈ ਪ੍ਰਾਇਮਰੀ ਲੈਣਾ ਵੇ, ਉਸ ਕੇਸ ਵਿੱਚ ਪ੍ਰੋਬਲਮ ਇਹ ਆਏਗੀ ਕਿ ਤੁਸੀਂ ਨਹੀਂ ਲੈ ਸਕਦੇ ਕਿਉਂਕਿ ਤੁਹਾਨੂੰ ਇੱਕ ਫਲੋਰ ਖਾਲੀ ਚਾਹੀਦਾ ਆਪਣੇ ਰਹਿਣ ਵਾਸਤੇ। ਅਤੇ ਅਗਰ ਟੈਨੈਂਟ ਆਕੂਪਾਈਡ ਹੈ, ਟੈਨੈਂਟ ਨਹੀਂ ਮੂਵ ਕਰ ਰਹੇ, ਤੁਹਾਨੂੰ ਪ੍ਰੋਬਲਮ ਆਏਗੀ। ਅਗਰ ਤੁਸੀਂ ਇਨਵੈਸਟਮੈਂਟ ਵਾਸਤੇ ਲੈ ਰਹੇ ਹੋ, 20% ਡਾਊਨ 30% ਡਾਊਨ ਦੇ ਰਹੇ ਹੋ ਤੇ ਤੁਸੀਂ ਉਹਨੂੰ ਇਹ ਟੈਨੈਂਟਸ ਹੈਗੇ ਨੇ ਤੇ ਤੁਸੀਂ ਬਾਏ ਕਰ ਸਕਦੇ ਹੋ, ਤੁਹਾਨੂੰ ਡੀਲ ਅੱਛੀ ਮਿਲ ਰਹੀ ਹੈ, ਬਾਏ ਕਰਨ ਤੋਂ ਬਾਅਦ ਟੈਨੈਂਟਸ ਗੱਲ ਕਰਕੇ ਯੂ ਕੈਨ ਇਨਕਰੀਜ਼ ਦ ਰੈਂਟ ਔਰ ਟੈਨੈਂਟ ਬਾਅਦ ਚੋਂ ਕਹਿ ਸਕਦੇ ਵੀ ਟੈਨੈਂਟ ਤੁਸੀਂ ਮੂਵ ਆਊਟ ਕਰ ਜਾਓ ਕਿ ਸਾਨੂੰ ਅਸੀਂ ਵੀ ਨਹੀਂ ਅਸੀਂ ਹਾਇਰ ਰੈਂਟ 'ਤੇ ਸਾਨੂੰ ਪਾਰਟ ਟੈਨੈਂਟ ਮਿਲ ਰਹੇ ਨੇ ਅਤੇ ਉਹ ਡਿਪੈਂਡ ਕਰਦਾ ਤੁਹਾਡੀ ਸਿਚੁਏਸ਼ਨ ਕੀ ਹੈ। ਅਗਰ ਤੁਸੀਂ ਪ੍ਰਾਇਮਰੀ ਵਾਸਤੇ ਲੈ ਰਹੇ ਹੋ ਦੈਨ ਇਜ਼ ਪ੍ਰੋਬਲਮ, ਅਗਰ ਇਨਵੈਸਟਮੈਂਟ ਵਾਸਤੇ ਲੈ ਰਹੇ ਹੋ ਤਾਂ ਉਹਨੂੰ ਬਾਏ ਕਰ ਲਓ ਅਗਰ ਡੀਲ ਬਹੁਤ ਅੱਛੀ ਮਿਲ ਰਹੀ ਹੈ। ਕਈ ਵਾਰ ਟੈਨੈਂਟਡ ਪ੍ਰਾਪਰਟੀਆਂ ਜਿਹੜੀਆਂ ਨੇ ਲੈਂਡਲੋਰਡ ਸਸਤੀਆਂ ਵੇਚ ਦਿੰਦੇ ਨੇ ਸੈਲਰ ਜਿਹੜੇ ਨੇ, ਕਿਉਂਕਿ ਉਹ ਹੈਡੇਕ 'ਚ ਨਹੀਂ ਪੈਣਾ ਚਾਹੁੰਦੇ ਕਿ ਕੋਈ ਰਿਟਾਇਰ ਹੋ ਰਿਹਾ, ਕੋਈ ਮੂਵ ਹੋ ਰਿਹਾ, ਡਿਫਰੈਂਟ ਸਟੇਟ 'ਚ ਜਾ ਰਿਹਾ। ਕਈ ਵਾਰ ਸਾਡੇ ਕੋਲ ਕੇਸਿਸ ਆਉਂਦੇ ਨੇ ਕਿ ਟੂ ਫੈਮਿਲੀ ਘਰ ਉਹਨਾਂ ਨੇ ਸਸਤਾ ਵੇਚਣਾ, ਰਾਈਟ ਅਵੇ ਵੇਚਣਾ, ਕਿਉਂਕਿ ਉਹਨਾਂ ਨੇ ਆਲਰੇਡੀ ਤੇ ਮੂਵ ਦੂਜੀ ਸਟੇਟ 'ਚ ਮੂਵ ਕਰ ਗਏ। ਜਾਂ ਕਈ ਵਾਰ ਉਹਨਾਂ ਦੇਖਿਆ ਸਾਡੇ ਕੋਲ ਉਹਨਾਂ ਦੀ ਵੀ ਫੈਮਿਲੀ ਸਿਚੁਏਸ਼ਨ ਚੇਂਜ ਹੋ ਗਈ, ਇੱਕ ਸਪਾਊਸ ਪੈਸਟ ਅਵੇ ਹੋ ਗਿਆ ਤੇ ਦੈਨ ਉਹਦੇ ਕਰਕੇ ਘਰ ਨੂੰ ਮੈਨੇਜ ਕਰਨਾ ਮੁਸ਼ਕਿਲ ਹੋ ਗਿਆ, ਰਾਈਟ? ਤੇ ਉਹਨਾਂ ਦੇ ਪੇਰੈਂਟਸ ਨਹੀਂ ਰਹੇ ਤੇ ਬੱਚਿਆਂ ਨੂੰ ਸੰਭਾਲਣਾ ਪਿਆ ਤੇ ਬੱਚੇ ਨਹੀਂ ਸੰਭਾਲਣਾ ਚਾਹੁੰਦੇ। ਸਾਡੇ ਕੋਲ ਕੇਸ ਆਇਆ ਸੀ ਕਿ ਬੱਚੇ ਮੂਵ ਕਰ ਗਏ, ਬੱਚੇ ਨਹੀਂ ਰਹਿੰਦੇ ਸੀ ਨਿਊਯਾਰਕ 'ਚ, ਘਰ ਨਿਊਯਾਰਕ ਸੀਗਾ ਤੇ ਮਦਰ ਦੀ ਡੈਥ ਹੋ ਗਈ ਤੇ ਉਹ ਰਹਿੰਦੇ ਸੀ ਦੂਜੀ ਸਟੇਟ 'ਚ, ਤੇ ਦੂਜੀ ਸਟੇਟ 'ਚ ਉਹਨਾਂ ਨੇ ਕਾਲ ਕੀਤੀ ਵੀ ਅਸੀਂ ਵੀ ਨੀਡ ਟੂ ਸੈਲ ਦਾ ਹਾਊਸ ਰਾਈਟ ਅਵੇ, ਕਿ ਸਾਨੂੰ ਨਹੀਂ ਪਤਾ, ਸਾਨੂੰ ਭਾਵੇਂ ਘੱਟ ਪੈਸੇ ਮਿਲ ਜਾਣ, ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਜੋਬ ਛੱਡ ਕੇ ਨਹੀਂ ਆ ਸਕਦੇ ਕਿ ਨਿਊਯਾਰਕ ਅੱਗੇ ਘਰ ਵਿੱਚ ਹੀ। ਉਸ ਕੇਸ 'ਚ ਉਹ ਘਰ ਉਹਨਾਂ ਨੂੰ ਸਸਤਾ ਮਿਲ ਗਿਆ ਤੇ ਉਹ ਘਰ ਉਹਨਾਂ ਨੇ ਲੈ, ਜਿਹਨਾਂ ਨੇ ਲਿੱਤਾ ਉਹਨਾਂ ਨੂੰ ਫਾਇਦਾ ਹੋ ਗਿਆ, ਟੈਨੈਂਟ ਸੀਗਾ ਇੱਕ ਵਿੱਚ, ਉਹਨਾਂ ਨੇ ਬਾਅਦ 'ਚ ਸਲੋਲੀ ਟੈਨੈਂਟ ਨੂੰ ਬਾਹਰ ਕੱਢਤਾ। ਤੇ ਦਿਸ ਇਜ਼ ਅ ਸਿਚੁਏਸ਼ਨ, ਕੇਸ ਬਾਏ ਕੇਸ ਹੈ, ਤੁਸੀਂ ਦੇਖੋ ਇਹ ਕੀ ਸਿਚੁਏਸ਼ਨ ਹੈ। ਅਗਰ ਤੁਸੀਂ ਫਰਦਰ ਜਾਣਕਾਰੀ ਵੀ ਚਾਹੀਦੀ ਹੈ, ਯੂ ਕੈਨ ਕਾਲ ਮੀ, ਲੀਵ ਅ ਮੈਸੇਜ, ਮੈਂ ਤੁਹਾਨੂੰ ਕਾਲ ਬੈਕ ਕਰਕੇ ਵੀ ਕੈਨ ਡਿਸਕਸ ਇਨ ਡੀਟੇਲ। ਬਿਲਕੁਲ। ਨੈਕਸਟ ਵਾਲ ਲੈ ਲਈਏ ਆਪਾਂ, ਜਿੱਥੇ ਉਹਨਾਂ ਨੇ ਪੁੱਛਿਆ ਕਿ ਵੀ ਆਰ ਗੈਟਿੰਗ ਹਾਊਸ ਵਿਦ ਕੰਡੀਸ਼ਨ ਦੈਟ ਵੀ ਹੈਵ ਗੈਟ ਦ ਲੋਨ ਅਪਰੂਵਡ ਇਨ 30 ਡੇਜ਼ ਐਂਡ ਕਲੋਜ਼ ਇਨ 60 ਡੇਜ਼, ਸ਼ੁਡ ਵੀ ਸੇ ਯੈਸ ਐਂਡ ਪ੍ਰੋਸੀਡ? ਦੇਖੋ, ਇਟਸ ਅ ਗੁੱਡ ਕੁਐਸਚਨ ਹੈ। ਗੁੱਡ ਕੰਡੀਸ਼ਨ ਜਿਹੜੀ ਕਾਮਨ ਕੰਡੀਸ਼ਨ ਹੈਗੀ ਹੈ, ਉਹਦੇ 'ਚ ਇਹ ਰੀਜ਼ਨ ਹੁੰਦਾ ਸੀ ਕਿਉਂਕਿ ਸੈਲਰ ਨੇ ਫਰਦਰ ਅਗਰ ਲੈਸ ਹੈ ਤੁਹਾਨੂੰ ਘਰ ਵੇਚ ਕੇ ਅੱਗੇ ਫਰਦਰ ਕਰ ਲੈਣਾ ਅਤੇ ਉਹਨਾਂ ਨੂੰ ਵੀ ਇਹ ਕੰਡੀਸ਼ਨ ਅੱਗੇ ਮਿਲ ਰਹੀ ਹੈ ਕਿ ਵੀ ਤੁਸੀਂ 30 ਡੇਜ਼ ਸਾਨੂੰ ਅਪਰੂਵਲ ਦਿਖਾਓ ਅਤੇ 60 ਡੇਜ਼ ਕਲੋਜ਼ਿੰਗ ਕਰੋ, ਅਤੇ ਉਹ ਇਸ ਕਲੋਜ਼ਿੰਗ ਦੀ ਬੇਸ 'ਤੇ ਉਹਨਾਂ ਨੇ ਫਰਦਰ ਕਲੋਜ਼ਿੰਗ ਕਰਨੀ ਹੈ। ਅਤੇ ਉਸ ਕੇਸ 'ਚ ਦੈਟਸ ਵਾ ਕੰਡੀਸ਼ਨ ਹੈ ਕਿ ਵੀ 30 ਦਿਨ ਤੁਹਾਡਾ ਲੋਨ ਅਪਰੂਵ ਕਰਾਓ, ਜਦੋਂ ਤੁਸੀਂ ਲੋਨ ਤੁਹਾਡਾ ਅਪਰੂਵ ਹੋ ਗਿਆ ਤਾਂ ਫਰਦਰ ਅਸੀਂ ਜਾ ਕੇ ਅਸੀਂ ਕੰਟਰੈਕਟ ਸਾਈਨ ਕਰੀਏ ਜਾਂ ਅਸੀਂ ਫਰਦਰ ਜਾ ਕੇ ਕੋਈ ਕਮਿਟਮੈਂਟ ਕਰੀਏ। ਇਟਸ ਅ ਵੈਰੀ ਕਾਮਨ ਕੰਡੀਸ਼ਨ, ਯੈਸ ਇਟਸ ਪਾਸੀਬਲ, ਤੁਸੀਂ ਸਾਨੂੰ ਕਾਲ ਕਰੋ, ਤੁਹਾਡੇ ਬੇਸਡ ਔਨ ਤੁਹਾਡੀ ਡਾਕੂਮੈਂਟੇਸ਼ਨ ਜੋ ਤੁਹਾਡੇ ਕੋਲ ਹੈਗੀ ਹੈ, ਜੋ ਤੁਹਾਨੂੰ ਅਸੀਂ ਲਿਸਟ ਭੇਜਾਂਗੇ, ਅਗਰ ਤੁਸੀਂ ਸਾਨੂੰ ਸਾਰੇ ਡਾਕੂਮੈਂਟ ਪ੍ਰੋਵਾਈਡ ਕਰਦੇ ਹੋ ਟਾਈਮਲੀ ਫੈਸ਼ਨ ਦੇ ਵਿੱਚ ਕਿ ਜੋ ਅਸੀਂ ਮੰਗਿਆ ਤੁਸੀਂ ਸਾਨੂੰ ਦਿੱਤਾ, ਲੋਨ ਅਪਰੂਵ ਦੋ ਵੀਕ 'ਚ ਵੀ ਲੋਨ ਅਪਰੂਵ ਹੁੰਦੇ ਨੇ, ਵੀ ਡੋਂਟ ਨੀਡ ਟੂ ਵੇਟ ਫਾਰ 30 ਡੇਜ਼, ਅਤੇ ਤੁਸੀਂ ਉਹਦੇ ਵਾਸਤੇ ਸਾਨੂੰ ਇੱਕ ਵਾਰੀ ਕਾਲ ਕਰੋ, ਤੁਹਾਨੂੰ ਅਸੀਂ ਦੱਸਾਂਗੇ ਕਿ ਡਾਕੂਮੈਂਟ ਸਾਨੂੰ ਚਾਹੀਦੇ ਨੇ, ਡਾਕੂਮੈਂਟ ਤੁਸੀਂ ਸਾਨੂੰ ਭੇਜ ਦਿਓ, ਇਨ ਦਾ ਮੇਨ ਟਾਈਮ ਤੁਹਾਡਾ ਅਟਾਰਨੀ ਕੰਟਰੈਕਟ ਨੈਗੋਸ਼ੀਏਟ ਕਰ ਰਿਹਾ ਹੈ ਅਤੇ ਤੁਹਾਨੂੰ ਅਸੀਂ ਯੈਸ ਨੋ ਕਰ ਦਾਂਗੇ। ਅਗਰ ਤੁਹਾਨੂੰ ਅਸੀਂ ਯੈਸ ਕਿਹਾ ਕਿ ਵਿਲ ਗੈਟ ਅ ਕਮਿਟਮੈਂਟ ਇਨ 30 ਡੇਜ਼, ਦੈਨ ਗਰੰਟੀਡ 30 ਡੇਜ਼ ਔਰ ਲੋਨ ਤੁਹਾਡੇ ਅਪਰੂਵਲ ਆ ਜਾਏਗੀ। ਬਿਲਕੁਲ। ਸੋ ਜਿਹੜੇ ਦਰਸ਼ਕ ਚਾਹੁੰਦੇ ਹਨ ਕਿ ਆਪਣਾ ਡ੍ਰੀਮ ਹਾਊਸ ਸਾਡਾ ਇਸ ਸਾਲ ਪੂਰਾ ਹੋ ਸਕੇ, ਤਾਂ ਉਹ 7184417000 ਤੇ ਕਾਲ ਕਰ ਸਕਦੇ ਹਨ, ਹਰਮਨ ਸਿੰਘ ਜੀ ਦੇ ਨਾਲ ਫ੍ਰੀ ਪਰਸਨਲ ਕੰਸਲਟੇਸ਼ਨ ਲੈ ਸਕਦੇ ਹਨ। ਜੇਕਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਜਸ ਪੰਜਾਬੀ ਦੇ ਉੱਤੇ ਤੁਸੀਂ ਸ਼ੋਅ ਵੇਖਿਆ, ਤਾਂ ਤੁਹਾਡਾ ਖਾਸ ਧਿਆਨ ਰੱਖਿਆ ਜਾਏਗਾ। ਪਿਛਲੇ 2 ਸਾਲਾਂ ਤੋਂ ਤੁਹਾਡੀ ਸੇਵਾ ਦੇ ਵਿੱਚ ਇਸ ਸ਼ੋਅ ਦੇ ਰਾਹੀਂ ਉਹ ਹਾਜ਼ਰ ਹਨ, ਔਰ ਕਮਿਊਨਿਟੀ ਦੇ ਵਿੱਚ ਪਿਛਲੇ 25 ਸਾਲਾਂ ਤੋਂ ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਨ। ਇਹਨਾਂ ਨੇ ਇਸ ਸਾਲ ਆਪਣੀ 25ਵੀਂ ਸਾਲਗਿਰਾ, ਮੈਂ ਕਹਾਂਗਾ 25ਵੀਂ ਵਰ੍ਹੇਗੰਢ ਇਹਨਾਂ ਨੇ ਮਨਾਈ ਹੈ ਓਮਨੀ ਮੋਰਗੇਜ਼ ਦੀ, ਜਿੱਥੇ ਹੈ ਹੈਪੀਨੈਸ, ਜੋਏ ਔਰ ਲੋਕਾਂ ਦੀ ਜਿਹੜੀ ਲਾਈਫ ਹੈ ਉਹ ਚੇਂਜ ਕਰ ਸਕੇ ਹਨ ਪਿਛਲੇ 25 ਸਾਲਾਂ ਦੇ ਵਿੱਚ। ਅਤੇ ਜੇਕਰ ਤੁਸੀਂ ਵੀ ਆਪਣੇ ਡ੍ਰੀਮ ਹਾਊਸ ਨੂੰ, ਆਪਣੇ ਉਸ ਸੁਪਨੇ ਨੂੰ, ਉਸ ਅਮੈਰੀਕਨ ਡ੍ਰੀਮ ਨੂੰ ਸਾਕਾਰ ਕਰਨਾ ਚਾਹੁੰਦੇ ਹੋ, ਤਾਂ ਹਰਮਨ ਸਿੰਘ ਜੀ ਹੋਰਾਂ ਨਾਲ ਰਾਬਤਾ ਕਰ ਸਕਦੇ ਹੋ। 7184417000 ਤੇ ਜਿਹੜਾ ਹੈਗਾ ਤੁਸੀਂ ਕਾਲ ਮਿਲਾ ਸਕਦੇ ਹੋ। ਨੈਕਸਟ ਸਵਾਲ ਲੈ ਲੈਂਦੇ ਹਾਂ, ਵੀ ਆਰ ਕਲੈਕਟਿੰਗ ਅਨਇੰਪਲੋਇਮੈਂਟ, ਕੈਨ ਵੀ ਬਾਏ ਦਾ ਹਾਊਸ? ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਕਈ ਸਾਰੇ ਦਰਸ਼ਕ ਪਿਛਲੇ ਕੋਵਿਡ-19 ਦੀ ਚੀਜ਼ ਇਹ ਜਿਹੜੀ ਸਿਚੁਏਸ਼ਨ ਹੈ, ਸਰਕਾਰ ਵੱਲੋਂ ਅਨਇੰਪਲੋਇਮੈਂਟ ਮਿਲ ਰਹੀ ਹੈ, ਅਤੇ ਉਹਨਾਂ ਦਾ ਕੁਐਸਚਨ ਹੈ ਕਿ ਉਹ ਅਨਇੰਪਲੋਇਮੈਂਟ ਨੂੰ ਇਨਕਮ ਦਿਖਾ ਕੇ ਆਪਣਾ ਘਰ ਬਾਏ ਕਰ ਸਕਦੇ ਹਨ। ਇਹ ਜੀ ਸਾਡੇ ਕੋਲ ਕੁਐਸਚਨ ਐਵਰੀ ਡੇ, ਸਾਨੂੰ ਕਾਲ ਆਉਂਦੀ ਹੈ, ਸਾਨੂੰ ਵੀਕ 'ਚ 2-3 ਫਾਈਲਾਂ ਆਉਂਦੀਆਂ ਨੇ ਜਿਨ੍ਹਾਂ 'ਚ ਅਨਇੰਪਲੋਇਮੈਂਟ ਚੱਲਦੀ ਹੁੰਦੀ ਹੈ ਜਾਂ ਰੀਸੈਂਟਲੀ ਬੰਦ ਹੋਈ ਹੈ। ਬੈਂਕਸ ਡੋਂਟ ਲਾਈਕ ਕਿ ਤੁਸੀਂ ਅਨਇੰਪਲੋਇਮੈਂਟ ਲੈ ਰਹੇ ਹੋ, ਅਤੇ ਬੈਂਕਸ ਦਾ ਇੱਕ ਡਰ ਹੁੰਦਾ ਕਿ ਤੁਸੀਂ ਅਗਰ ਅਨਇੰਪਲੋਇਮੈਂਟ ਲੈ ਰਹੇ ਹੋ ਇਟ ਮੀਨਸ ਕਿ ਤੁਹਾਡੀ ਜੋਬ ਨਹੀਂ ਹੈ, ਅਗਰ ਜੋਬ ਨਹੀਂ ਹੈ ਤਾਂ ਕੱਲ੍ਹ ਤੁਸੀਂ ਮੋਰਗੇਜ ਕਿਵੇਂ ਪੇ ਕਰੋਗੇ,
अगर अनइंप्लॉयमेंट चल रही है देर इज अ प्रॉब्लम साढ़े को ऑलरेडी दो तीन फाइल स्टक हुई हुई ऑफिस कि उन्होंने अनइंप्लॉयमेंट ली हूँ रीसेंटली बंद की है हूँ असं वेट कर रहे हैं कि जो तो अनइंप्लॉयमेंट आनी बंद हो जाएगी बैंक स्टेटमेंट पैसे नहीं आएंगे दैन बैंक विल क्लोज द लोन क्योंकि ए इट्स अ वेरी मेजर फैक्टर इज अ जस्ट अ कॉमन सेंस क्योंकि बैंक का डर हों कि तुम अनइंप्लॉयमेंट जो लैके जॉब नहीं की कल अनइंप्लॉयमेंट बंद हो गई तुम्हें जॉब नहीं मिली तो तुम मोरगेज किए पे कहने का भाव है कि हूँ कम करना पैना हूँ इंप्लॉयमेंट करके काम नहीं चलना नहीं अगर कर लेना तो अनइंप्लॉयमेंट तुम बंद करनी पैनी डेफिनेटली का अनइंप्लॉयमेंट बाद चो गार्ड फॉर बिट तुम बाद चो दिक्कत आई है तो दोबारा मिलती है दैट्स अ डिफरेंट स्टोरी बट फॉर द टाइमिंग कर लेना है अनइंप्लॉयमेंट बंद होनी चाहिए ठीक है जी वी ऑन थ्री हाउसेज एंड लुकिंग टू बाय वन फैमिली प्राइमरी हाउस इन लॉन्ग आइलैंड इज दिस ईजी प्रोसैस देखो तुम प्रॉपर्टियां तुम्हारे को जिन्हें मर्जी हो प्रॉपर्टियां दैट्स डज नॉट इफेक्ट कि भी तुम फर्दर तुम कर नहीं लै सकते अपना तुम कर लै सकते हो ये होंगे कि जो प्रॉपर्टियां ज्यादा होंगे ने तुम्हारा पेपर वर्क बच जाता है तो वे वैसे तुम्हें जस्टिफिकेशन देनी पैंती भी मेरी तीन प्रॉपर्टियां ने मेरा कितना किराया आ रहा है कितनी मोरगेज है कितने खर्चे ने तो मैं खर्चे पे करके मैं प्रॉफिट हो रहा है और प्रॉफिट मैं अपनी इनकम से यूज कर रहा माइनस नहीं है अगर माइनस है तो लाइबिलिटी बन जाती है लाइबिलिटी कई बार फिर थोड़ी इनकम से माइनस करनी पैंती है वो माइनस करके क्वालिफिकेशन से दिक्कत आ सकती है कि लोन थोड़ा फर्दर डा वन फैमिली कर क्वालीफाई नहीं हो रहा अगर तुम नो टैक्स रिटर्न लोन च जा रहे हो काफ़ी प्रोग्राम काफ़ी लोग जाते हैं इनवैसमेंट प्रॉपर्टियाँ दैन डज नॉट मैटर क्योंकि वो तुम सू टैक्स रिटर्न की लड़ नहीं पैंती सू इनकम शो नहीं करनी पैंती रेट डेफिनेटली थोड़ा ज़्यादा होएगा बट लोन हो जाता तो अगर तुम चाहते हो कि प्रॉपर वे लोन करना है तो सू सारी इनफॉर्मेशन अपनी पिछले दो साल की भेजनी पेगी असं सारी प्रॉपर्टियाँ का रेंटल कैलकुलेट करा मोरगेज कैलकुलेट करा सारा कुछ देखा और बाद दसा इट इज़ नॉट ए डिफिकल्ट प्रोसैस असं करते हैं जिन्होंने लोगों को चार पाँच छः प्रॉपर्टियाँ है बाय प्रॉपर्टियाँ बाय करते हैं असं लोन करते हैं उन्होंने बट असी सू पेपर वर्क थोड़ा रिक्वायरमेंट ज़्यादा हो जाती है तो इस करके जस्ट कीप इन माइंड कि सू सारिया स्टेटमेंट चाहिए होगी घर दिन कि रेंट आ रहा है कि खर्चे हो रहे हैं इंश्योरेंस कि जा रही है प्रॉपर्टी टैक्स कि जा रहा है वो सारे डिटेल्स मंगा डिटेल डिटेल साढ़े को आ जाओ बैठ के गल कर लो या फोन से गल कर लो तो विल टेल यू कि एग्जैक्टली कि चीज़ चाहिए सू दे दोगे विल गेट द लोन डन फॉर यू बिल्कुल ड्यू टू पेंडेमिक आई वॉज वर्किंग 20 आवर्स वीकली टिल 30th जून नाउ आई एम बैक टू फुल 40 आवर्स फर्स्ट ऑफ ऑल तो कॉन्ग्रेचुलेशन कि तुसी 40 घंटे हुण पूरे कर रहे हो एंड हैविंग प्रॉब्लम विद करंट लेंडर आर फर्स्ट हाउस डील डाइड सैलर चेंज द माइंड नाउ वी आर लुकिंग फॉर अनदर हाउस कैन वी ट्रांसफर द लोन दो क्वेश्चन है जी पहला क्वेश्चन है कि तुसी 20 आवर तो जेडी 40 आवर जॉब है हाँ जी ड्यूरिंग लास्ट ईयर काफ़ी लोगों की जॉब बंद हो गई सी दैन कोई कोई जॉबा शुरू हुई पार्ट टाइम 20 आवर बेसिस से खास करके होटल इंडस्ट्री एयरलाइन इंडस्ट्री एयरपोर्ट वगैरह 20 आवर शुरू हुए 20, 15, 30 डिफरेंट आवर से हूँ काफ़ी जॉबा जीडिया बैक टू नॉर्मल आ रही हैं होपफुली दोबारा कोई सू इशू ना हो लॉकडाउन का पर राइट नाउ अगर तुम बैक टू 40 आवर्स हो गए हो तो पेस्टअप आ गई ने दो तीन पेस्टअप है दो तीन वीक हो गए तुम 40 आवर करते हुए और तुम्हारी कंपनी सू एक लैटर देगी लिख के सू दे दे कि दिस इज द जॉब नाउ फुल टाइम असी उस बेस से लोन क्लोज करा सकते हैं सानू असी नोटिस किया है सानू पता है कई बैंक नहीं करते खास करके वड्डे बैंक थोड़े जे डाउटफुल होंगे ने कि भाई 40 घंटे मिल रहे हैं दोबारा उन्हें 20 घंटे हो जाने तो किए बट साडा जो ब्रोकर चैनल है बहुत अग्रैसिव है साडे लैंडर जो बड़े फ्लैक्सीबल होंगे ने साडे रेट्स भी आलमोस्ट सेम होंगे ने वड्डे बैंकों वर्गे बट वी आर मोर अग्रैसिव और मोर जो साडे लैंडर ने ईजी टू वर्क विद तो 40 घंटे का तुम शुरू करती है गिव मी अ कॉल 3-4 पेस्टअप अगर तुम है भेज दौ अभी उसी बेस से तुम प्री अप्रूवल ले देंगे तो टू हैव पीस ऑफ माइंड हो जाए सैकेंड क्वेश्चन जो कि तुम अपना कि तुम्हारी डील डाय हो गई है दैट्स अ क्वेश्चन तुम हम दोबारा वो सैलर की कोई प्रॉब्लम से कोई वायलेशन हुई है कुछ आरों की रीजन सेगा तो अगर तुम्हारी डील टूट गई है तो दोबारा तुम्हें करनी है वो लोन बेसिकली दोबारा शुरू होता है वो चाहे है कि पेपर वर्क जो है सारा स्ट्रीमलाइन हो जाता है क्योंकि तुम ऑलरेडी सारे पेपर प्रोवाइड कर चुके हो तो वो सारे ही पेपर दोबारा साढ़े को अगर केस होएगा तो सारे ही पेपर जो तुम सू भेजे ने असं पेपर लैके दूजे लोन सबमिट कर देंगे नैक्सट डे सिर्फ एक अप्रेजल रिपोर्ट करानी पेगी जी अप्रेजल टेक वीक टू 10 डेज लेंदे तो लोन विल बी अप्रूव्ड राइट अवे क्योंकि पूरा पैकेज बनया हों लोन ट्रांसफर नहीं होंगे क्योंकि सारी मेहनत हो चुकी होंगी है डॉक्यूमेंट सारे रेडी हो चुके हैं फाइल पूरी कंप्लीट हो चुकी होंगी है तुम सिर्फ उस इंटायर फाइल में नवे लोन अपलोड करनी होंगी अपलोड की बैंक ने वेख ली अप्रेजल ऑर्डर करती अप्रेजल की वेट करनी पैंती क्योंकि हर घर की अप्रेजल डिफरेंट होंगी है हर घर की वैल्यू डिफरेंट होंगी है जो तुम पहले बाय कर रहे थे मेक श्योर कि तुम उस प्राइस रेंज है हो अगर उस प्राइस रेंज तो ज्यादा हो तो फिर क्वालिफिकेशन दोबारा करनी पेगी कि तुम नवा लोन क्वालीफाई कर सकते हो यह एक प्रोसैस है विच इज़ अ वेरी फैसट कोई ज्यादा डिले नहीं होंगे
ਬੜਾ ਕਾਮਨ ਹੈ ਕਿ ਡੀਲ ਹੁੰਦਾ ਕਿ ਜਦੋਂ ਕੋਈ ਵਾਇਲੇਸ਼ਨ ਨਿਕਲ ਆਵੇ ਸੈਲਰ ਨੇ ਕਰ ਨਹੀਂ ਵਾਇਲੇਸ਼ਨ ਕਲੀਅਰ ਕੀਤੀ ਅਸੀਂ ਹੁਣ ਰੀਸੈਂਟਲੀ 3 ਫੈਮਿਲੀ ਕਰ ਰਹੇ ਸੀ ਓਜ਼ੋਨ ਪਾਰਕ ਕਿਸੇ ਦਾ ਉਹ ਤੇ ਆਲਮੋਸਟ 1 ਲੱਖ ਡਾਲਰ ਦਾ ਫਾਈਨ ਨਿਕਲਿਆ ਵਾਇਲੇਸ਼ਨ ਨਿਕਲਿਆ ਸੈਲਰ ਨੇ ਫਾਈਲ ਜਿਹੜੀ ਬੰਦ ਕਰਤੀ ਕਿਉਂਕਿ ਅਸੀਂ ਇੰਨਾ ਪੈਸਾ ਨਹੀਂ ਪੇ ਕਰ ਸਕਦੇ ਸੋ ਵੀ ਅਸੀਂ ਵੀ ਕਹਿਣਾ ਅਸੀਂ ਕਰ ਨਹੀਂ ਰਜਿਸਟਰ ਹੁਣ ਅਸੀਂ ਉਸੇ ਉਹਨਾਂ ਨੂੰ ਦੂਜਾ ਘਰ ਲੱਭ ਕੇ ਦੇ ਰਹੇ ਹਾਂ ਦੂਜੇ ਘਰ ਚ ਉਹਨਾਂ ਨੂੰ ਰਾਈਟ ਅਸੀਂ ਲੋਨ ਨੂੰ ਟ੍ਰਾਂਸਫਰ ਕਰ ਦਿੰਦੇ ਟ੍ਰਾਂਸਫਰ ਮੀਨਸ ਡਾਕੂਮੈਂਟ ਸਾਰੇ ਰੈਡੀ ਨੇ ਉਹ ਸਿਰਫ ਚੁੱਕ ਕੇ ਉਸ ਫਾਈਲ ਚ ਪਾਵਾਂਗੇ ਅਪਰੀਜ਼ਲ ਕਰਾਵਾਂਗੇ ਤਾਂ ਲੋਨ ਕਲੋਜ਼ ਹੋ ਜਾਏਗਾ ਠੀਕ ਹੈ ਜੀ ਫਿਲਹਾਲ ਇੱਕ ਬ੍ਰੇਕ ਲਿਆ ਤੇ ਰੁਕ ਰਹੇ ਹਾਂ ਬ੍ਰੇਕ ਤੋਂ ਬਾਅਦ ਜਦ ਵਾਪਸ ਆਵਾਂਗੇ ਹੋਰ ਵੀ ਕਈ ਸਾਰੇ ਸਵਾਲ ਨੇ ਉਹ ਵੀ ਲਵਾਂਗੇ ਪਰ ਜੇਕਰ ਤੁਸੀਂ ਆਪਣਾ ਘਰ ਢੂੰਡ ਰਹੇ ਹੋ ਔਰ ਹਜੇ ਤੱਕ ਤੁਹਾਨੂੰ ਲੱਗ ਰਿਹਾ ਕਿ ਮੈਂ ਕਾਲ ਮਿਲਾਉਣੀ ਸੀ ਲੇਕਿਨ ਮਿਲਾਈ ਨਹੀਂ ਤਾਂ ਹਰਮਨ ਸਿੰਘ ਜੀ ਹੋਰ ਨਾਲ ਰਾਬਤਾ ਕਰੋ ਆਪਣੀ ਕਾਲ ਮਿਲਾਓ ਤੇ ਆਪਣਾ ਡ੍ਰੀਮ ਹਾਊਸ ਪਾਓ ਫਿਲਹਾਲ ਇੱਕ ਰੁਕ ਰਹੇ ਹਾਂ ਬ੍ਰੇਕ ਲਈ ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਾਬ ਐਵਨਿਊ ਜਿੱਥੇ ਸਾਡੇ ਨਾਲ ਮੌਜੂਦ ਹਨ ਹਰਮਨ ਸਿੰਘ ਜੀ ਫਰੋਮ ਓਮਨੀ ਮੌਰਗੇਜ ਐਂਡ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਰੀਫਾਈਨੈਂਸ ਪ੍ਰੋਗਰਾਮ ਹੈ ਉਹ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹਰਮਨ ਜੀ ਰੀਫਾਈਨੈਂਸ ਪ੍ਰੋਗਰਾਮ ਬੜੇ ਬੜੇ ਸਵਾਲ ਆਉਂਦੇ ਹਨ ਰੀਫਾਈਨੈਂਸ ਪ੍ਰੋਗਰਾਮ ਬਾਰੇ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸੋ ਕਿ ਓਮਨੀ ਮੌਰਗੇਜ ਕਿਵੇਂ ਰੀਫਾਈਨੈਂਸ ਪ੍ਰੋਗਰਾਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲੋਕਾਂ ਦਾ ਫਾਇਦਾ ਕਰਾ ਰਿਹਾ ਦੇਖੋ ਜੀ ਇਸ ਟਾਈਮ ਜਿਵੇਂ ਅਸੀਂ 1 ਸਾਲ 1.5 ਸਾਲ ਤੋਂ ਅਸੀਂ ਬੋਲ ਰਹੇ ਹਾਂ ਕਿ ਦੇਰ ਇਜ਼ ਅ ਗੋਲਡਨ ਓਪਰਚੁਨਿਟੀ ਚੱਲ ਰਹੀ ਹੈ ਰੀਫਾਈਨੈਂਸ ਦੀ ਇੰਟਰਸਟ ਰੇਟਸ ਆ ਲੋਐਸਟ ਰਾਈਟ ਨਾਓ ਇਨ ਦੀ ਹਿਸਟਰੀ ਜੋ ਅੱਜ ਤੱਕ ਅਸੀਂ ਵੇਖੇ ਨੇ ਪਿਛਲੇ 35 ਸਾਲ ਵਿੱਚ ਤੇ ਇਹ ਮੂਵਮੈਂਟ ਜਿਹੜੀ ਹੈ ਕਿਸੇ ਨੂੰ ਜਿੰਨੇ ਵੀ ਆਪਣਾ ਘਰ ਰੀਫਾਈਨੈਂਸ ਕਰਾਉਣਾ ਅੱਜ ਦਾ ਰੇਟ ਥੋੜਾ ਜ਼ਿਆਦਾ ਵੇ ਕੇਸ ਬਾਏ ਕੇਸ ਹੁੰਦਾ ਵੇ ਕਿਉਂਕਿ ਸਿਨੈਰੀਓ ਹੁੰਦਾ ਕਿ ਇਸ ਕਾਉਂਟੀ 'ਚ ਕਰੇਗਾ ਵੇ ਕਿੱਥੇ ਹੈਗਾ ਵੇ ਕਿੱਥੇ ਵਰਤਾ ਨਹੀਂ ਹੈ ਬਟ ਮੂਵਮੈਂਟ ਨੂੰ ਲੂਜ਼ ਨਾ ਕਰਨ ਦਿਓ ਇੱਕ ਇੱਕ ਕਾਲ ਕਰੋ ਲੈਟ ਅਸ ਡਿਸਾਈਡ ਕਿ ਤੁਹਾਨੂੰ ਫਾਇਦਾ ਹੋਏਗਾ ਨਹੀਂ ਹੋਏਗਾ ਅਗਰ ਅਸੀਂ ਕਹਾਂਗੇ ਤੁਹਾਨੂੰ ਫਾਇਦਾ ਹੋਏਗਾ ਤੁਹਾਨੂੰ ਅਸੀਂ ਪੇਪਰ ਤੇ ਦਿਖਾਵਾਂਗੇ ਕਿ ਤੁਹਾਨੂੰ ਫਾਇਦਾ ਹੋਏਗਾ ਤੇ ਇਹ ਮੂਵਮੈਂਟ ਨੂੰ ਜਾਣਨਾ ਦਿਓ ਕਿਉਂਕਿ ਰੇਟਸ ਜਿਹੜੇ ਨੇ ਹਿਸਟੋਰੀਕਲ ਲੋ ਹੈਗੇ ਨੇ ਆਲਮੋਸਟ 1 ਸਾਲ ਹੋ ਗਿਆ 3% ਤੋਂ ਅੰਡਰ ਰੇਟ ਚੱਲਦੇ ਪਏ ਨੇ ਥੋੜੇ ਜਿਹੇ ਉੱਪਰ ਫਲੈਕ ਹੋਏ ਸੀਗੇ ਗਏ ਸੀ ਫਿਰ ਨੀਚੇ ਆਣੇ ਸ਼ੁਰੂ ਹੋ ਗਏ ਨੇ ਹੁਣ ਸੋ ਰੀਫਾਈਨੈਂਸ ਮਾਰਕੀਟ ਇਜ਼ ਵੈਰੀ ਹਾਟ ਬੂਮਿੰਗ ਮੋਸਟ ਆਫ ਦ ਲੋਕਾਂ ਨੇ ਰੀਫਾਈਨੈਂਸ ਕਰਾ ਲਈ ਜਿਨ੍ਹਾਂ ਨੇ ਨਹੀਂ ਕਰਾਈ ਕਰਾ ਲਓ ਕਿ ਇਹ ਮੂਵਮੈਂਟ ਦੁਬਾਰਾ ਕਦੀ ਕਦੀ ਕੋਈ ਰੇਟ ਉੱਪਰ ਜਾਣੇ ਸ਼ੁਰੂ ਹੋ ਗਏ ਦੁਬਾਰਾ ਇਹ ਰੇਟ ਨਹੀਂ ਆਉਣਗੇ ਔਰ ਜੋ ਐਕਸਪੈਕਟਡ ਹੈਗਾ ਵੇ ਨੈਕਸਟ ਈਅਰ ਜੋ ਕਹਿ ਰਹੇ ਨੇ ਕਿ ਇਨਫਲੇਸ਼ਨ ਵਧੇਗੀ ਰੇਟਸ ਵਧਣਗੇ ਪੋਸੀਬਲ ਹੈਗਾ ਵੇ ਕਿਉਂਕਿ ਜਿਵੇਂ ਗਵਰਨਮੈਂਟ ਹੈਲਪ ਕਰ ਰਹੀ ਹੈ ਦੇ ਰਹੀ ਹੈ ਜਿੰਨੇ ਵੀ ਗਵਰਨਮੈਂਟ ਬੈਨੀਫਿਟ ਦਿੰਦੀ ਉਹਨਾਂ ਗਵਰਨਮੈਂਟ ਦੀ ਇਨਫਲੇਸ਼ਨ ਵਧੀ ਸੋ ਉਹਦੇ ਨਾਲ ਰੇਟਸ ਦੇ ਵਧਣ ਦੇ ਚਾਂਸਿਸ ਹੁੰਦੇ ਨੇ ਨੈਕਸਟ ਈਅਰ ਹੋਪਫੁਲੀ ਦੇ ਸੇਮ ਬਟ ਵੀ ਡੋਨਟ ਨੋ ਯਰ ਮਗਰ ਇਹ ਮੂਵਮੈਂਟ ਜਿਹੜੀ ਹੈ ਨੋ ਡੋਨਟ ਵੇਟ ਟਿਲ ਨੈਕਸਟ ਈਅਰ ਅਗਰ ਕੋਈ ਕੁਐਸਚਨ ਹੈ ਰੇਟ ਹਾਈ ਹੈ ਕਾਲ ਕਰੋ ਬੜੇ ਪ੍ਰੋਗਰਾਮ ਆਉਂਦੇ ਨੇ ਬੜੀਆਂ ਫਲੈਕਸੀਬਿਲਟੀਆਂ ਹੁੰਦੀਆਂ ਨੇ ਤੁਹਾਡਾ ਰੇਟ ਰੀਫਾਈਨੈਂਸ ਹੋ ਕੇ ਕੱਢ ਹੋ ਜਾਏ ਹੁਣ ਅਸੀਂ ਅਜੇ ਹੁਣ ਅੱਜ ਇੱਕ ਲੋਨ ਸੀਗਾ 1 ਸਾਲ ਤੋਂ ਸਾਨੂੰ ਸ਼ਾਪ ਅਰਾਊਂਡ ਕਰ ਰਹੇ ਸੀਗੇ ਸਾਲ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਜੋ ਰੇਟ ਅਸੀਂ ਸਾਨੂੰ ਅਗਰ ਰੇਟ 3.25 ਮਿਲੇਗਾ ਇਨਵੈਸਟਮੈਂਟ ਪ੍ਰਾਪਰਟੀ ਉਹਨਾਂ ਦੀ ਪ੍ਰਾਇਮਰੀ ਦੇ ਸਸਤੇ ਹੁੰਦੇ ਨੇ ਇਨਵੈਸਟਮੈਂਟ ਦੇ ਰੇਟ ਜ਼ਿਆਦਾ ਹੁੰਦੇ ਨੇ ਤੇ ਸਾਨੂੰ ਤਾਂ ਵਰਤ ਹੈ ਤੇ ਅਸੀਂ ਚੈੱਕ ਕੀਤਾ ਤੇ ਉਹਨਾਂ ਨੂੰ 3.125 ਮਿਲ ਗਿਆ ਦੇ ਵਰ ਵੈਰੀ ਹੈਪੀ ਔਰ ਅਸੀਂ 1 ਸਾਲ ਤੋਂ ਸ਼ਾਪ ਅਰਾਊਂਡ ਕਰ ਰਹੇ ਸੀਗੇ ਤੇ ਉਹ ਸਾਲ ਬਾਅਦ ਉਹਨਾਂ ਰਿਲਾਈਜ਼ ਕਰ ਲਿਆ ਕਿ ਵੀ ਰੇਟ ਬਹੁਤ ਜ਼ਿਆਦਾ ਜੋ ਲੋ ਇੰਨੇ ਨਹੀਂ ਨੇ ਕਿ ਜਿੰਨੇ ਕਿਸੇ ਨੇ ਕਿਹਾ ਤਾ ਜੀ ਮੈਨੂੰ 2.25 ਮਿਲਿਆ ਰੋਂਗ ਮਿਸਕੋਟੇਸ਼ਨ ਹੁੰਦੀਆਂ ਨੇ ਮਾਰਕੀਟ ਦੇ ਵਿੱਚ ਰੇਟਸ ਔਰ ਐਵਰੇਜ ਰੇਟ ਚੱਲ ਰਿਹਾ 2.75 ਤੋਂ 3.25 ਦੇ ਚੱਲ ਰਿਹਾ ਬੇਸਡ ਔਨ ਤੁਹਾਡੇ ਕ੍ਰੈਡਿਟ ਸਕੋਰ ਤੇ ਬੇਸਡ ਔਨ ਤੁਸੀਂ ਤੁਹਾਡੀ ਪ੍ਰਾਇਮਰੀ ਹੈ ਜਾਂ ਇਨਵੈਸਟਮੈਂਟ ਹੈ ਇਹ ਰੇਟ ਦਾ ਸਿਨੈਰੀਓ ਚੱਲ ਰਿਹਾ ਤੇ ਸਾਨੂੰ ਕਾਲ ਕਰੋ ਅਸੀਂ ਤੁਹਾਨੂੰ ਅਪ ਫਰੰਟ ਬਿਫੋਰ ਵੀ ਕਮਿਟ ਐਨੀਥਿੰਗ ਤੁਹਾਨੂੰ ਤੁਸੀਂ ਕਮਿਟ ਕਰੋ ਸਾਨੂੰ ਤੁਹਾਨੂੰ ਅਸੀਂ ਰੇਟ ਸ਼ਾਪ ਅਰਾਊਂਡ ਕਰਕੇ ਦੇਵਾਂਗੇ ਤੁਹਾਨੂੰ ਪ੍ਰੋਪਰਲੀ ਕਲੋਜ਼ਿੰਗ ਕਾਸਟ ਦੱਸਾਂਗੇ ਤੁਹਾਨੂੰ ਜੋ ਵੀ ਦੱਸਾਂਗੇ ਤੁਹਾਨੂੰ ਪੂਰਾ ਡਿਟੇਲ 'ਚ ਆਏਗੀ ਤੁਸੀਂ ਓਕੇ ਕਰੋਗੇ ਦੈਨ ਵੀ ਪ੍ਰੋਸੀਡ ਅਸੀਂ ਪ੍ਰੋਸੀਡ ਕਰਨ ਤੋਂ ਬਾਅਦ ਦੁਬਾਰਾ ਤੁਹਾਨੂੰ ਕੁਝ ਨਹੀਂ ਕਹਿਵੇਂਗੇ ਤੁਹਾਨੂੰ ਪਰੇਸ਼ਾਨੀ ਹੋਵੇ ਜੋ ਇੱਕ ਵਾਰੀ ਕੋਟੇਸ਼ਨ ਤੁਹਾਨੂੰ ਆਏਗੀ ਈਮੇਲ ਆ ਜਾਏਗੀ ਦੈਟ ਵਿਲ ਬੀ ਯੋਰ ਫਾਈਨਲ ਨੰਬਰਸ ਉਹ ਨੰਬਰ ਚੇਂਜ ਨਹੀਂ ਹੁੰਦੇ ਰੇਟ ਇੰਟਰਸਟ ਰੇਟ ਆਲਮੋਸਟ ਸੇਮ ਜੋ ਅਸੀਂ ਕਰਦੇ ਹਾਂ ਥੋੜ੍ਹਾ ਬਹੁਤਾ ਫਲਕਚੁਏਟ ਹੁੰਦਾ ਫਲਕਚੁਏਸ਼ਨ ਕਿਉਂਕਿ ਸਟਾਕ ਮਾਰਕੀਟ ਉੱਪਰ ਥੱਲੇ ਹੁੰਦੀ ਹੈ ਬਟ ਵੈਰੀ ਮਾਈਨਰ ਵੀ ਟ੍ਰਾਈ ਟੂ ਕਲੋਜ਼ ਦ ਸੇਮ ਰੇਟ ਜੋ ਤੁਹਾਨੂੰ ਸਪੋਰਟ ਕਰ ਠੀਕ ਹੈ ਇੱਕ ਵਾਰੀ ਕਾਲ ਕਰੋ ਟੇਕ ਐਡਵਾਂਟੇਜ ਆਫ ਦ ਰੀਫਾਈਨੈਂਸ ਇੰਟਰਸਟ ਰੇਟ ਰਾਈਟ ਨਾਓ ਇਜ਼ ਅ ਗੋਲਡਨ ਓਪਰਚੁਨਿਟੀ ਟੂ ਰੀਫਾਈਨੈਂਸ ਯੋਰ ਹਾਊਸ ਰਾਈਟ ਸੋ ਯੂ ਸਟਿਲ ਹੈਵ ਅ ਚਾਂਸ ਐਂਡ ਕਾਲ ਓਮਨੀ ਐਂਡ ਮੇਕ ਥੈਮ ਰੀਫਾਈਨੈਂਸ ਐਂਡ ਇੱਕ ਸਵਾਲ ਜਾਂਦੇ ਜਾਂਦੇ ਅਸੀਂ ਜ਼ਰੂਰ ਲੈ ਲਈਏ ਤੁਹਾਡੇ ਤੋਂ ਉਹਨਾਂ ਨੇ ਪੁੱਛਿਆ ਜੀ ਵੀ ਲਿਵ ਇਨ ਜੈਕਸਨ ਹਾਈਟਸ ਐਂਡ ਆਰ ਇੰਟਰਸਟ ਰੇਟ ਇਜ਼ 3.50% ਇਜ਼ ਇਟ ਵਰਥ ਇਟ ਟੂ ਰੀਫਾਈਨੈਂਸ ਦੇਖੋ ਤੁਸੀਂ ਅਗਰ ਕੁਈਨਸ ਕਾਉਂਟੀ 'ਚ ਰਹਿ ਰਹੇ ਹੋ ਜੈਕਸਨ ਹਾਈਟਸ 'ਚ ਰਹਿ ਰਹੇ ਹੋ 3.5 ਪੇ ਕਰ ਰਹੇ ਹੋ ਇਟਸ ਆਈ ਡੋਨਟ ਥਿੰਕ ਸੋ ਇਜ਼ ਵਰਥ ਇਟ ਕਿਉਂਕਿ ਰੇਟ ਜਿਹੜਾ ਤੁਹਾਨੂੰ ਮਿਲੇਗਾ ਅਪਰੋਕਸੀਮੇਟਲੀ 2.875 ਦੇ ਆਸ ਪਾਸ ਜੋ ਰੇਟ ਹੈਗਾ ਚੱਲ ਰਿਹਾ ਤੇ ਇੰਨੇ ਜ਼ਿਆਦਾ ਡਿਫਰੈਂਸ਼ੀਅਲ ਦੇ ਉੱਤੇ ਵਰਥ ਵਾਲ ਨਹੀਂ ਹੁੰਦਾ ਕਿਉਂਕਿ ਤੁਹਾਡੀ ਕਲੋਜ਼ਿੰਗ ਕਾਸਟ ਹੋਈ ਜੀ ਅਗਰ ਤੇ ਕੋਈ ਹੋਰ ਰੀਜ਼ਨ ਹੈਗਾ ਵੇ ਕਿਸੇ ਦਾ ਨਾਮ ਕਢਾਉਣਾ ਹੈ ਮੋਰਗੇਜ 'ਚੋਂ ਜਾਂ ਕਿਸੇ ਦਾ ਨਾਮ ਐਡ ਕਰਨਾ ਹੈ ਦੈਟ ਇਜ਼ ਅ ਡਿਫਰੈਂਟ ਸਿਚੁਏਸ਼ਨ ਉਸ ਦੇ ਵਿੱਚ ਯੈਸ ਇਜ਼ ਬੈਨੀਫਿਸ਼ੀਅਲ ਕਿਉਂਕਿ ਤੁਸੀਂ ਰੇਟ ਵੀ ਘਟਾ ਰਹੇ ਹੋ ਤੇ ਕਿਸੇ ਦਾ ਨਾਮ ਰਿਮੂਵ ਕਰ ਰਹੇ ਹੋ ਸਾਡੇ ਕੋਲ ਕਈ ਕੇਸਿਸ ਆਉਂਦੇ ਨੇ ਜਿਨ੍ਹਾਂ 'ਚ ਕੋਈ ਲੌਂਗ ਟਰਮ 'ਚ ਦੋ ਬ੍ਰਦਰਸ ਨੇ ਜਾਂ ਦੋ ਕਜ਼ਨਸ ਨੇ ਜਾਂ ਕਿਸੇ ਨੇ ਦੋ ਨੇ ਮਿਲ ਕੇ ਕਰ ਲਿਆ
या नाम किसी का ऐड करना है, कोई किसी बेटे का नाम ऐड करना है, ऐड भी कर सकते हो ते तुसी वो रेट भी कटा सकते हो। अदरवाइज स्ट्रेट रिफंड दे विच इन्ने का डिफरेंशियल दे उते आई डोंट थिंक सो इज वर्थ इट। फिर भी तुसी सानू कॉल कर सकते हो, डिस्कस कर सकते हो, विल गिव यू वेरी ऑनेस्ट ओपिनियन कि वर्थवाइल है या नहीं है। नहीं होएगा तो उसी राइट वे नॉक आउट। ठीक है, 7184417000 नंबर है, इस नंबर से कॉल करके तुसी जेड़ा हैगा इना तो रीफाइनेंस या फिर अपने ड्रीम हाउस बारे भी कर सकते हो। हरमन जी, जाते जाते मैं रियल एस्टेट बारे भी जरूर जानना चाहवागा, जी इनवेंटोरी आ रही है क्वींस दे विच, लॉन्ग आइलैंड दे विच, किस तरीके नाल ओमनी रियलिटी जी है वह भी लाइफ ट्रांसफॉर्म कर रही है लोगों की। देखो मार्केट इज टाइट हैगी, घर की जिम्मे बिडिंग वार होंगी है, साढ़े क्वींस इन्नी प्रॉब्लम नहीं है, बट लॉन्ग आइलैंड इज अ बिग प्रॉब्लम राइट नाउ, क्योंकि काफ़ी ट्रैफिक जो मूव कर रहा है इस टाइम क्वींस लॉन्ग आइलैंड जा रहा है। लॉन्ग आइलैंड बिडिंग वार होती है, अबव एस्किंग प्राइसिस विक रही ने घर, अगर घर 6 का आया तो 6.25 का विक रहा है, 6-6.5 का विक रहा है, बट इट इज ए इनवेंट्री बहुत घट हैगी, बायरस बहुत ज्यादा ने, तो क्वींस इन्नी प्रॉब्लम नहीं है क्योंकि क्वींस की प्राइसिस वैसे बड़ी हाई ने, इस करके इन्नी ज्यादा बिडिंग वार नहीं है। ठीक है, बट इट इज मार्केट इज हॉट क्वींस ऑलसो, कि तुम अपना घर बेचना है या लेना है, इज अ परफेक्ट टाइम टू सेल द हाउस और गुड टाइम टू बाय द हाउस। बाय गुड इस करके है क्योंकि इंटरेस्ट रेट इन्ने लोएस्ट ने कि तुम अगर अज घर लेंदे हो और अपना इंटरेस्ट रेट 30 साल 3% लॉक इन कर लेंगे हो, वर्सिज क्या है तो 2 साल पहले 4.25-4.5% रेट से आए तो 3 साल पहले, हूँ 5-3% रेट जो इन्ना ज्यादा फर्क है और 3% रेट लॉक हो गया। कुछ भी हो कल इकोनॉमी कुछ भी हो, इनफ्लेशन बढ़े कुछ हो, 3% मोर्गेज पे कर रहे हो, विच तुहाड़ी मोर्गेज पेमेंट बहुत घट बनती है, तो बायर को बहुत ज्यादा एडवांटेज है, सैलर को एडवांटेज है घर में, यू गेटिंग द टॉप डॉलर्स, अब सब तो ज्यादा पैसे मिल रहे हैं घर की कीमतों के, मुंह मंगे पैसे मिलते पहले। ठीक है, इस करके गोल्डन अपॉर्चुनिटी फॉर द सैलर एंड फॉर द बायर ऑल्सो। बिल्कुल, सो जेकर पए ने तुहाडे कोल करा रहे नोट तो मार्केट इज हॉट, 7184417000 नंबर है, चक लो फोन, मन बनाओ तो इन्हों के कोल आ जाओ और यह दवाएंगे तुहानू तुहाडा ड्रीम हाउस, क्योंकि यह खुद कह रहे हैं मार्केट इज गैटिंग हॉट एंड वैदर इज ऑलसो गैटिंग हॉट, सो डोंट वेट, जस्ट गो एंड मीट हरमन सिंह जी एंड गैट योर ड्रीम हाउस, गैट द कीज ऑफ योर हाउस एंड जस्ट लिव लाइक अ किंग साइज। थैंक यू हरमन सिंह जी, तुम साढ़े नाल जुड़े और अपडेट्स दिती हैं, और नैक्सट वीक भी असी लैके आवेंगे इसी प्रोग्राम के तहत करंट अफेयर्स की चल रहे हैं वैन इट कम्स टू रियल इस्टेट एंड मॉडगेज इंडस्ट्री। धन्यवाद, सत श्री अकाल, मैं सीगा थोड़े नाल हरकीरत सिंह आलूवालिया, तुसी वेख रहे हो जस पंजाबी।